हाँ जी किसान वीरो सत श्री अकाल, स्वागत करते हैं तो राज संधु फार्मिंग दे विच। किसान वीरो अज पहुंचे हैं पिंड कोट बुढ़ा, तहसील पट्टी, जिला इस पिंड श्री तरन तारण साहब लगता। वीर लखे होना देखो घर आए हैं दोस्तों, इस घरों पहला भी आप काफ़ी वीडियो पाइया ने, बहुत सारे पशु तुम्हें दिखाते रहीदा, बिल्कुल वाजिब जायज रेटा के उपर पशु अगों वीर खरीद के लैके आता, लिया के जोड़े सेल किए जाते हैं। अज इस वीडियो के वैसे पशु तुम्हें टोटल वैसे पांच क दिखाने हैं, तुम सामने स्क्रीन के उपर देख रहे हैं जी। दो बैड़ा गबन तैयारी वाली ने, इधर तीन नाग जोड़े सोए सुबह है, जिन्हों के पिछों दो बैड़ा सूई ने, एक मझ एक झोटी सूई है, ठीक है जी। लास्ट में आप तुम्हें दिखा देंगे, सो पंजा नगां की डिटेल तुम्हें मिल जूगी वीडियो के नाल, एंड तक जुड़े रहो तो जो पूरी जानकारी आ वो सारे फार्मर वीरों मिल सके, तो खास पहुँच जी है तुम पिंड कोट बुढ़े करनी। तो पट्टी तो तकरीबन कोई 8-7 किलोमीटर की दूरी है, तो नेड़े नाल लगते पिंड दोस्तों वो भी तुम आप बिल्कुल नोट करा दें, सी तो दुबली, ठीक है जी। ये पिंड थोड़ी थोड़ी दूरी पर है, ठीक है जी। आओ करते हैं गलबात वीर लखे दे नाल। अज किसान वीरों तरीक तुम नोट कर लो, 27 अक्तूबर, तो समा कोई शाम के 5:30 बजे का। सब तो पहला वीर लखे सत श्री अकाल। सत श्री अकाल वीर, सत श्री अकाल, होर ठीक ठाक वीर? बहुत वधिया वीर, ठीक ठाक जी, ऐ कृपा वीर जी, सब मार पीत तुम सुनाओ। ठीक है, बहुत वधिया वीर लखे। अज जिदा मैं जिक्र किया, 5 पशु है जी। हाँ जी वीर जी, दो ही अपने को गबन, 3 सोए सोए। हाँ जी वीर जी, दोवें बछिया वीर जी, एक पहले ने दंदा दे विच, अच्छा जी, दोंदी बछी है, ठीक है जी, आड़ी है, ओ जिहड़ी ओ दूजी सोए छिग्गी बछी है, ये दोवें गबणा वा, ठीक है जी। आ गां सोई है ते परली बछी जिहड़ी होई कल दी सोई रात दी, ठीक है जी, परली माझी भी सोई है, ठीक है जी। लो दोस्तों इधर तीन जिहड़े पशु तुसी देख रहे जी, ये सोए है, इधर जिहड़ियां बछियां दोनों, ये गबण है, दोवें पलून पहले सोए ही है, ये पहले ने आ दूजे ने वीर जी, ठीक है जी, एक पहले ने ते एक दूजे सोए, आड़ी पहले ने, दोंदी है, अच्छा जी, आपां मुंह फड़ के खाओ वीडियो च खोल के बाहर कर, बिल्कुल जी बिल्कुल। देखिए शुरुआत पहले नंबर इसे बैठ तो कर लेने, हाँ जी हाँ जी, लो भी इतों दोस्तों पहले नंबर तो शुरुआत करते हैं, गबन बछी है, दूजा सूआ सून वाली है, बछी वैसे हवाने चटे की बड़ी खबरदार है, बड़ी ज्यादा वीर जी, ढिल ढुल बड़ी है, बहुत ज्यादा बनू बछी, ठीक है जी। हजे भीर लै जूगी समा, लै जूगी 5-7 दिन तो लाई जाओ बछी जी, 5-7 दिन, हाँ जी। लो दोस्तों 5-7 दिन हजे लीती है, एक रंग है बिल्कुल ब्लैक, तो कद वड्डा, ठीक है जी, कद नॉर्मल है, आप तुम एक आइडिया दे दें भी मीडियम तो प्लस है, एडा तो व्डिया बैड़ा के गिनती कर सकते जी इस बैठ की, बाकी थान तू हथी चुवाई निकल के सामने आऊगा, बहुत सोहनी वीर, बिल्कुल ओके वीर जी, चंगे टिकाने घराने तो बछी आई है, अच्छा जी, 18-20 लीटर दुद्ध पहले ने पलून ने चवाया, नाम दस्या, ठीक है जी, हाँ जी, चंगी बछी, चलो ज्यादा सेवा वध भी सकदी, 18-20 लीटर ते कोई मामूली बछी, वीर कट के दिखा दिए, दोस्तों बछी बहुत प्यारी है, ठीक है जी, वैसे जिनी के थल्यों बनी है बहुत खूबसूरत आ, लेवा लुवा करम वाली ने काफी भरिया, ठीक है जी, तो 5-4 दिनों के होर भी उम्मीद आप हो जाती है, जेकर पशु तीन लेंदा हो गए, ठीक है, आ देखो बूथी खा मड़ी जी, डाके कोनी कमा लेजे मड़ी जी, कमा के ले जा, फेस खा दो, लो जी आ फेस है, ठीक है जी, ले आओ, हाइट लेंथ बहुत सोहनी है, ठीक है जी, बाकी रंग रुंग बहुत सोहना, एक रंग है ब्लैक, तो पसंद आने वाली शै है, भरी भुरी थल्यों काफी है, ठीक है जी, तो कोई 5-7 दिनों के होर भी चंगा खासा बन जाऊगी, थान वैसे हथी चवाई निकल के आजगा सामने वीर, बहुत सोहना, बहुत सोहना तिप्पण तुप्पण बहुत चंगी बछी, बाकी बहुत सोहना चवाई वाला थान आऊगा जो तैयार हुई करन वाली, ठीक है जी। इहदा फिर की करदे, मुल कित्थों तक दे दांगे, इहदा मुल जी 60 कर लईए, 60 कर लो जी, 55 ही कर लईए वीर, हाँ नाल एक तां दिवाली ऑफर दे दईए, नाल दी नाल दिवाली दा तैयार, 2000 होर ऑफर कर दईए, 3000 कर दईए, अच्छा जी, 52000 दी बछी दे दईए, हाँ ना 52000, हाँ जी हाँ जी 52000, लो जी पूरियां कसरां कढ के दोस्तों 52000 दी इह तुहानूं बछी मिल जूगी, तो सफाइयां सफुइयां करन वालियां बहुत ज्यादियां, ठीक है, बहुत चंगी बछी वीर जी, बछी 60000 दी वेच सकदे आपां, पर आपां तां दिवाली दा हत्ता ते फिर आपां वी हत्ता, चलो महाराज दी कृपा नाल कोई नहीं, साल बाद साल बाद त्यार आया ते वाजिब जायज रेट 52000 दी बछी तुहानू मिल जूगी, ठीक है जी, रंग रुंग बहुत आ, एक सैकंड नंबर ते इधर आ जाइए, एक होर बड़ी प्यारी बछी तुहानू दिखाउणे आ, ते बिल्कुल लवी जी बछी आ, मूंह दंदी भी तुहानू नोट करा दांगे, बहुत ही ठंडी बछी, देखो दोस्तों जेकर आ वेखो, हां जी दोंदी बछी,
ਪਿਓਰ ਜਿਹੜੀ ਦੋਸਤੋ ਦੁੰਦੀ ਬੱਚੀ ਆ ਬਹੁਤ ਖੂਬਸੂਰਤ ਠੰਡੀ ਠੰਡੀ ਬੇਸਾ ਬੱਚੀ ਤੇ ਕੱਦ ਬਹੁਤ ਸੋਹਣਾ ਠੀਕ ਹੈ ਜੀ ਇੱਕ ਪਹਿਲੇ ਨੰਬਰ ਤੇ ਬੱਚੀ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ ਦੂਜਾ ਸੂਆ ਸੂਣ ਵਾਲੀ ਉਹਦੇ ਨਾਲ ਰਲਦਾ ਮਿਲਦਾ ਕੱਦ ਆ ਬਟ ਜੇਕਰ ਇਹਦੀ ਗੱਲ ਕਰੀਏ ਇਹਨੇ ਜਵਾਨ ਹੁੰਦੇ ਤੱਕ ਹੋਰ ਵੀ ਕੱਦ ਕਰਨਾ ਠੀਕ ਹੈ ਜੀ ਕਿਉਂਕਿ ਦੁੰਦੀ ਬੱਚੀ ਆ ਤੇ ਦਿਨ ਵੀਰ ਇਹਦੇ ਕਿੰਨੇ ਕੁ ਪੈਸੇ ਲੈ ਕੇ ਜਾਣ ਦੀ ਸੁਭਾਅ ਇਹ ਵੀਰ ਜੀ 8 ਦਿਨਾਂ ਤੋਂ ਪਹਿਲਾਂ ਨਹੀਂ ਸੁਣਦੀ ਬੱਚੀ 8 ਦਿਨ ਲੈ ਜੂਗੀ ਬਾਕੀ ਚੋ ਕੋਈ ਭੈਣ ਭਰਾ ਚੰਗੀ ਸੇਵਾ ਕਰਦੇ 20 ਪਲੱਸ ਵਾਲੇ ਬੱਚੀ ਆ ਠੀਕ ਹੈ ਹਾਂਜੀ ਜਾਓ ਵੀਰ ਖੋਲ ਕੇ ਦਿਖਾ ਦਈਏ ਅਜੇ ਗੁੰਦਰ ਪੂਰੀ ਆਉਂਦੀ ਆ ਆਪਾਂ ਟਿੱਪ ਕੇ ਲੈ ਗੁੰਦਰ ਚ ਲਓ ਜੀ 8 ਕ ਦਿਨ ਵਜੇ ਮੰਨ ਕੇ ਕੋਈ ਵੀਰ ਸੌਦਾ ਕਰ ਲੈ ਠੀਕ ਹੈ ਜੀ ਤੇ ਹੈ ਚੰਗੀ ਆ ਬਾਕੀ ਤੁਹਾਨੂੰ ਆਪਾਂ ਬਾਹਰ ਤੋੜ ਕੇ ਦਿਖਾਉਨੇ ਛੜੀਆਂ ਛੜੀਆਂ ਬੰਨੀਆਂ ਕਿਸੇ ਵੀਰ ਨੇ ਚਲੋ ਵਾਧੇ ਬੰਦੀ ਆ ਵੀ ਗਾ ਵੰਗਾ ਰਸੀ ਪਾਉਣੀ ਵੰਗਾ ਵੰਗਾ ਪਾਉਣਾ ਪੈਂਦਾ ਪਰ ਆਪਾਂ ਇਤਰਾ ਇਤਰਾ ਟਿੱਪੀ ਥਾਪੀ ਮਾਰ ਕੇ ਕਰਮਾਲੀ ਟਿੱਪ ਲੈਂਦੀ ਆ ਲਓ ਜੀ ਹਾਈਟ ਕਰਦਾ ਤੁਸੀਂ ਕਰੋ ਚੈੱਕ ਸੋ ਅੰਦਰ ਬੱਜਾ ਥੋੜਾ ਜਿਹਾ ਪਸੂ ਹੋਰ ਲੱਗਦਾ ਤੇ ਬਾਹਰ ਇੱਕ ਵਾਰੀ ਤੁਹਾਨੂੰ ਆਪਾਂ ਖੁੱਲੇ ਤੋੜ ਕੇ ਦਿਖਾ ਰਹੇ ਆ ਲੰਬਾ ਠੀਕ ਆ ਜੀ ਕੱਦ ਵੱਡਾ ਸੋਹਣੇ ਹਾਈਟ ਲੈਂਥ ਦੇ ਵਿੱਚ ਲਓ ਜੀ ਠੀਕ ਹੈ ਉਹ ਹੈ ਠੰਡੀ ਧੀਰੀ ਆ ਸੀਲ ਸਾਊ ਆ ਵੈਸੇ ਬੱਚੀ ਇੱਕ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈਏ ਦੋਨੋਂ ਇੱਕੋ ਰੰਗ ਦੇ ਵਿੱਚ ਆ ਕੁਝ ਕਹਿੰਦੇ ਸਪੋਰਟ ਜਿਹੜਾ ਲੇਵੇ ਤੇ ਹੈਗਾ ਥੋੜਾ ਜਿਹਾ ਵਾਈਟ ਸਪੋਰਟ ਬਾਕੀ ਓਵਰਆਲ ਸਾਰੀ ਬੱਚੀ ਚੰਗੀ ਇੱਕ ਰੰਗ ਬਲੈਕ ਬਾਕੀ ਚੰਗੀ ਬੱਚੀ ਆ ਵੀਰ ਲੱਗੇ ਕੋਈ 2-4 ਸੂਏ ਆਪਾਂ ਹਮੇਸ਼ਾ ਗੱਲ ਕਰਦੇ ਨਵਾਂ ਪਸ਼ੂ ਨਵਾਂ ਪਸ਼ੂ ਜੀ ਨਵਾਂ ਹੀ ਆ ਬਾਕੀ ਚਲੋ ਕੋਈ ਬੰਦਾ ਬਰੀਡ ਵਾਲਾ ਜਿਹੜਾ ਜਾਣਕਾਰ ਆ ਉਹਨੂੰ ਪਤਾ ਵੀ ਚੰਗੀ ਬੱਚੀ ਬਰੀਡਡ ਆ ਬਾਕੀ ਚੰਗੀ ਆਸ ਕਰਦੇ ਆ ਵੀ ਚੰਗੀ ਗਾਂ ਗਾਂ ਬਣ ਜੂ ਤੇ ਚੰਗੇ ਦੁੱਧ ਤੇ ਕੋਈ ਚੰਗਾ ਫਾਰਮਰ ਵੀਰ ਸੇਵਾ ਕਰ ਲੇ ਤੇ ਪਹਿਲੇ ਨਾਲ ਬੱਚੀ ਚੰਗਾ ਦੁੱਧ ਚਵਾਜੂਗੀ ਬਿਲਕੁਲ ਜੀ ਹਾਂਜੀ ਲਓ ਦੋਸਤੋ ਬੱਚੀ ਦੇ ਤੁਸੀਂ ਕੈਰੈਕਟਰ ਚੈੱਕ ਕਰ ਲਓ ਠੀਕ ਹੈ ਜੀ ਸੋਹਣੀ ਫੇਸ ਕੁਆਲਿਟੀ ਆ ਛੋਟਾ ਕੰਨ ਤੇ ਭਾਰਾ ਪੇਟ ਕੱਦ ਵੱਡਾ ਠੀਕ ਆ ਜੀ ਤੇ ਬਾਕੀ ਦਾ ਵੀਰ ਮੁੱਲ ਕੀ ਲੱਗੇ ਕਰਾਂਗੇ ਲੈਣ ਦੇ ਇਹਦਾ ਮੁੱਲ ਵੀਰ ਜੀ ਕੋਈ 70 ਨਹੀਂ ਗਾ ਕੋਈ 65 ਨਹੀਂ ਗਾ 60,000 ਦੀ ਬੱਚੀ ਦੇ ਦਾਂਗੇ 60,000 ਦੀ ਉਹ ਚੋਂ ਵੀ ਛੋੜ ਕਰ ਦਾਂਗੇ ਠੀਕ ਹੈ ਜੀ ਠੀਕ ਹੈ ਵੀ 60,000 ਦੇ ਵਿੱਚੋਂ ਛੋੜ ਹੋ ਜੂਗੀ 5,000 ਛੋੜ ਕਰ ਦਈਏ ਦੀਵਾਲੀ ਦਾ ਕਰਕੇ ਦੀ 55 ਦੀ ਹਾਂ ਇਹ 55,000 ਦੀ ਬੱਚੀ ਦੇ ਦੀ ਲਓ ਜੀ ਹਾਂ ਸੋ ਮਾਲ ਦੋਸਤੋ ਵੀ ਉਹੀ ਗੱਲ ਆ ਵੀ ਬਿਲਕੁਲ ਰਾਇਤ ਤੇ ਜਾਇਜ਼ 55,000 ਦੀ ਹੈ ਬੱਚੀ ਮਿਲੂਗੀ ਤੁਹਾਨੂੰ ਠੀਕ ਹੈ ਜੀ ਬਾਕੀ ਥਣ ਦੇਵੇ ਦੀ ਪੂਰੀ ਸਫਾਈ ਆ ਵੀ ਜਿੱਥੋਂ ਤੱਕ ਆਪਾਂ ਮੁੱਖ ਵੇਖ ਰਹੇ ਆ ਮੌਕੇ ਤੇ ਠੀਕ ਹੈ ਜੀ ਕੋਈ ਫੋੜ ਨਹੀਂ ਕੋਈ ਜੰਗ ਨਹੀਂ ਕਿ ਚਾਰ ਹੀ ਥਣ ਚਾਰੇ ਥਣ ਦੀ ਵੰਡ ਵੁੰਡ ਚੰਗੀ ਆ ਅਜੇ ਦਿਨ 8-7 ਲੈ ਜੂਗੀ ਠੀਕ ਹੈ ਬਿਲਕੁਲ ਤੇ 55,000 ਲੈ ਦੇ ਇੱਧਰ ਆਪਣੇ ਕੋਲ ਵੀਰ ਜਿਹੜੀ ਇੱਧਰ ਸੋਇਆ ਮਾਲ ਆ ਗਿਆ ਸਾਰਾ ਤੇ ਉਹਨਾਂ ਦੇ ਵਿੱਚੋਂ ਜਿਹੜੀ ਆ ਆਪਣੇ ਕੋਲ ਗਾਂ ਸੋਈ ਹੈ ਵੀਰ ਇਹ ਗਾਂ ਵੀਰ ਜੀ ਤੀਜੇ ਸੂਏ ਸੋਈ ਆ ਤੀਜਾ ਸੂਆ ਬਿਲਕੁਲ ਆਪਾਂ ਆਪਣੇ ਘਰ ਦੀ ਸਮਝੋ ਆ ਵੀ ਲਾਗੇ ਗਵਾਂਢੀਆਂ ਦਾ ਸਰਪੰਚ ਤੋਂ ਲਈ ਮੈਂ ਆਪਦੇ ਪਿੰਡੋਂ ਬੱਚੀ ਠੀਕ ਹੈ ਜੇਕਰ ਦੋ ਨਾਗ ਤਾਂ ਪੱਕੇ ਜਿਹੜੇ ਪਿੰਡੋਂ ਫੜਦੇ ਹੁੰਦੇ ਪਿੰਡ ਤੇ ਆ ਮਾਲ ਪਿੰਡ ਵਾਲਾ ਹੀ ਰਹਿ ਗਿਆ ਜੀ ਕਿਉਂਕਿ ਆਪਾਂ ਨੂੰ ਮਾਲ ਦੀ ਕਿਰਪਾ ਵਾ ਬਾਕੀ ਵੀਰ ਲੱਖੇ ਕਾਪੀ ਵਾਲਾ ਹੀ ਆਇਆ ਫੈਨ ਫੂਡ ਵਾਲਾ ਕਾਪੀ ਵਾਲਾ ਹੀ ਇਹ ਕੰਮ ਵਾਲਿਆ ਵੀ ਆਪਾਂ ਨੂੰ ਲੋਕੀ ਨੇ ਜਿੰਨੇ ਵੀ ਆ ਆ ਲਾਕੇ ਵਾਲੇ ਆਪਣੇ ਲਾਗੇ ਬੰਦੇ ਭੈਣ ਭਰਾ ਘਰੇ ਆ ਕੇ ਦੱਸ ਕੇ ਜਾਂਦੇ ਵੀ ਮਾਲ ਵੇਚਣਾ ਫੰਦ ਨੰਗਰ ਲੈ ਗਿਆ ਕੋਈ ਚੰਗਾ ਕੰਮ ਕਰਾਂਗੇ ਤੇ ਫੇਰ ਹੀ ਵੀਰ ਜੀ ਆਪਣੇ ਮੂੰਹ ਦੀ ਆਪਾਂ ਤਾਰੀਫ ਕਰਦੇ ਬਾਕੀ ਆਪਣੀ ਲਾਕੇ ਚ ਮਾਲ ਦੀ ਬੜੀ ਕਿਰਪਾ ਬਾਬੇ ਸ਼ਹੀਦਾਂ ਦੀ ਬਣੀ ਆ ਲੋਕੀ ਘਰੇ ਆਣ ਕੇ ਦੱਸ ਕੇ ਜਾਂਦੇ ਮਾਲ ਵੇਚਣਾ ਨਾਲ ਦੀ ਨਾਲ ਮਾਲ ਬੜਾ ਭਾਅ ਪੜਤੇ ਚ ਹੁੰਦਾ ਨਾਲ ਦੀ ਨਾਲ ਮਾਲ ਸਾਫ ਸੁਥਰਾ ਹੁੰਦਾ ਜਿੰਨਾ ਕਿ ਦੱਸਿਆ ਜਾਊਗਾ ਉਹਨਾਂ ਕੇ ਜਿਹੜਾ ਤੁਹਾਡੇ ਘਰੇ ਜਾ ਕੇ ਵੀ ਪਸ਼ੂ ਦੇ ਥੱਲੇ ਦੁੱਧ ਨਿਕਲੂਗਾ ਠੀਕ ਹੈ ਜੀ 100% ਉਹ ਤੁਸੀਂ ਕੋਈ ਵੀਰ ਇੱਕ ਵਾਰੀ ਮੌਕਾ ਦਿਓ ਜੇ ਜਿਹੜਾ ਵੀ ਕੋਈ ਪਸੰਦ ਆਊਗਾ ਨਗ ਖਰੀਦ ਕੇ ਵੇਖਿਓ ਤੇ ਇਹ ਵੀਰ ਸੂਆ ਕਿੰਨਾ ਮੰਨਦੇ ਪਏ ਆਪਾਂ ਇਹ ਵੀਰ ਜੀ ਤੀਜੇ ਸੂਏ ਗਾਂ ਸੋਈ ਹੈ ਤੱਜਾ ਸੂਆ ਹਾਂਜੀ ਅੱਜ ਨੂੰ ਸਮਾਂ ਕਿੰਨਾ ਕੋ ਗਿਆ ਇਹਨੂੰ ਵੀਰ ਜੀ 12 13 ਦਿਨ ਹੋ ਗਏ ਆ ਬੱਚਾ ਆਤਨਾ ਪੱਠੇ ਨਹੀਂ ਖਾਣ ਲੱਗਾ ਜੀ ਦੁੱਧ ਦਾ ਛੱਡ ਦੇ 12 ਮੈਲੇ ਤੋਂ ਹੋ ਗਈ ਸਟਾਰਟ ਨਾ ਮੈਲੇ ਨਹੀਂ ਅਜੇ ਮਾਰ ਲੱਗੀ ਮਾਰੂਗੀ ਉਹਨਾਂ ਨਾ ਦਾਣਾ ਦੁਣਾ ਨਹੀਂ ਫਿਰ ਕੋਈ ਬੋਦਾ ਪਾਉਂਦੇ ਚੋਕਰ ਪਾਉਂਦੇ ਥੋੜੀ ਜੀ ਤੇ ਆਪਣੇ ਕੋਲ ਆਈਏ ਤੇ ਕਰਮਾਲੀ ਫੀਡ ਫੂਡ ਖਾਣ ਲੱਗੀ ਆ ਜੇ ਚੰਗਾ ਵੀਰ ਸਾਂਭ ਕਰ ਲੇ ਤੇ 20 ਪਲੱਸ ਦੁੱਧ ਕਰ ਜੂ ਬੱਚੀ ਇਹ ਵੀ ਗਾਂ ਬੱਚੀ ਨਹੀਂ ਕਰ ਸਕਦੇ ਗਾਂ ਅੱਛਾ ਅਜਾ ਹੁਣ ਦੁੱਧ ਦੇ ਥੱਲੇ ਕਿੰਨਾ ਹੋ ਹੁਣ ਨੈਟ ਅੱਜ 14 ਲੀਟਰ ਦੁੱਧ ਹੋ ਵੀਰ ਥੱਲੇ 14 ਲੀਟਰ 14 ਲੀਟਰ ਆਪਣੇ ਘਰੇ ਕੋਈ ਵੀ ਵੀਰ ਆਣ ਕੇ ਚੈੱਕ ਕਰ ਸਕਦਾ ਖੋਲ ਕੇ ਦਿਖਾਈਏ 14 ਲੀਟਰ ਕਿਸਾਨ ਵੀਰੋ ਦੁੱਧ ਕੋਈ 12 13 12 ਕ ਦਿਨਾਂ ਦੀ ਸੂਈ ਦੇ ਥੱਲੇ ਆ ਤੇ ਬਾਕੀ ਇਹ ਕੁਝ ਤੁਹਾਨੂੰ ਥੋੜਾ ਤੋੜ ਕੇ ਆਪਾਂ ਦਿਖਾ ਦਿੰਦੇ ਆ ਸਾਹ ਮੰਗਦੇ ਫੀਡ ਨਹੀਂ ਬਿਲਕੁਲ ਹੀ ਪਈ ਆਪਣੇ ਕੋਲ ਬੰਦਾ ਆ ਜੇ ਤਾਂ ਆਪਾਂ ਉਹਨਾਂ ਨਾਲ ਹੀ ਆਪਣੇ ਘਰ ਆ ਪਛਾ ਸਕਦੇ ਹੁੰਦਾ ਬੰਦਿਆਂ ਕੋਲੋਂ ਵੀ ਅੱਛਾ ਫੀਡ ਪਾਈ ਨਹੀਂ ਬਿਲਕੁਲ ਨਾ ਵਿਖਾਈ ਨਹੀਂ ਹੁਣ ਆਪਾਂ ਪਾਈ ਲੈਣ ਕੇ ਠੀਕ ਹੈ ਜੀ ਸੋ ਨਾਰਮਲੀ ਚਲੋ ਫੀਡ ਇੱਕ ਡਾਈਟ ਪਲਾਨ ਵੀ ਹੋਣਾ ਬੜਾ ਜ਼ਰੂਰੀ ਆ ਪਸ਼ੂ ਦਾ ਤੇ ਤਾਂ ਹੀ ਪਸ਼ੂ ਦੁੱਧ ਆਪਾਂ ਕੋਈ ਚੰਗਾ ਦੁੱਧ ਲੈ ਸਕਦੇ ਆ ਠੀਕ ਹੈ ਇਕੱਲੇ ਹਰਿਆਂ ਤੇ ਜਾਂ ਆਪਾਂ ਕਹਿ ਕੇ ਤੂੜੀ ਤੇ ਪਸ਼ੂ ਦੁੱਧ ਦੇ ਦੇ ਉਹ ਵੀ ਨਾ ਮੁਮਕਿਨ ਆ ਠੀਕ ਹੈ ਜੀ ਆ ਦੇਖੋ ਬਾਕੀ ਚੋਣ ਚੜ ਦੇ ਵਿੱਚ ਵੀਰ ਕਿਸੇ ਰਕਮ ਦਾ ਬਿਲਕੁਲ ਓਕੇ ਬਿਲਕੁਲ ਓਕੇ ਆਪਾਂ ਨਾਲ ਦੀ ਨਾਲ ਚਵਾਈ ਕਰਾ ਕੇ ਹੋਣੀ ਬੱਚੀ ਦੇ ਦੀ ਬਿਲਕੁਲ ਜੀ ਗਾਂ ਦੀ ਬਿਲਕੁਲ ਚਵਾਈ ਵੀ ਤੁਸੀਂ ਦੇਖ ਰਹੇ ਹੋ ਓਲੀ ਵੀ ਪੂਰੀ ਓਲੀ ਵੀ ਪੂਰੀ ਗਾਂ ਦੇ ਇੱਕ ਨੰਬਰ ਚੋਣ ਠੀਕ ਹੈ ਜੇ ਕੋਈ ਭਰਾ ਸਾਹਿਬ ਇਹਨੂੰ ਜਾ ਕੇ ਗਾਂ ਨੂੰ ਦੁੱਧੋਂ ਵੱਜ ਜੂਗੀ ਜਾਂ ਤਾਂ ਤੁਸੀਂ ਆਪਾਂ ਕਹਿੰਦੇ 18 18 ਲੀਟਰ ਸਾਰਾ 20 ਲੀਟਰ ਦੁੱਧ ਚਵਾ ਸਕਦੀ ਹੋ ਗਾਂ ਦੇ
ਇਹ ਗੱਲ ਆਪਾਂ ਵਾਰ ਵਾਰ ਕਹਿੰਦੇ ਵੀ ਆਪਣੇ ਕੋਈ ਬੰਦਾ ਇੱਥੇ ਆ ਜਾਵੇ ਤੇ ਮੱਥੇ ਲਾ ਦਾਂਗੇ ਆਪਾਂ ਜਿੰਨਾ ਬੰਦੇ ਲਈ ਵਾਕਿਆ ਨਹੀਂ ਫੀਟ ਪਈ ਹੈਗਾ ਨੂੰ ਠੀਕ ਹੈ ਜੀ ਹਾਂਜੀ ਅੱਛਾ ਅੱਜ ਵੀ ਲਿਖੇ ਇਹ ਦੇ ਕਿੰਨੇ ਦੇ ਰਹੇ ਆਪਾਂ ਕੀ ਡਿਮਾਂਡ ਕਰਦੇ ਇਹ ਵੀਰ ਜੀ ਨਾ ਇਹਦਾ 50 ਹਾਂਜੀ ਤੇ ਨਾ ਇਹਦਾ 45 ਇਹ 44000 ਦੇ ਦਾਂਗਾ ਉਹ 2000 ਉਹ ਚ ਛੱਡਾਂਗੇ 2000 4 ਹੀ ਛੱਡ ਦਈਏ ਜਾਣ ਦੋ ਪੂਰੇ 40000 ਦੀ ਵਿਛੀ ਪੂਰੇ 40000 ਦੀਆਂ ਦੇ ਦਾਂਗੇ 14 ਬੱਚਾ ਬੱਚਾ ਲਓ ਜੀ ਮਗਰ ਬੱਚਾ ਇੱਕ ਵਾਰੀ ਕਨਫਰਮ ਕਰਾ ਦਿੰਦੇ ਤੁਹਾਨੂੰ ਠੀਕ ਹੈ ਜੀ ਸੋ ਕੋਈ 42 ਨਹੀਂ ਕੋਈ 44 ਨਹੀਂ ਦੋਸਤੋ 40000 ਦੀ ਇਹ ਤੁਹਾਨੂੰ ਮਿਲ ਜੂਗੀ ਠੀਕ ਆ ਤੇ ਦੁੱਧ ਵੀ ਤੁਹਾਨੂੰ ਨੋਟ ਕਰਾਦਾ ਕੋਈ 13-14 ਲੀਟਰ 13 ਨਹੀਂ 14 ਲੀਟਰ ਆਪਣੇ ਘਰੇ ਆਣ ਕੇ ਠੰਡਾ ਕਰਕੇ ਚੋਲੇ ਪੀ ਵੀਰ ਭਾਈ ਠੀਕ ਹੈ ਜੀ ਠੀਕ ਹੈ ਠੀਕ ਆ ਅੱਗੇ ਨੈਕਸਟ ਆਪਾਂ ਅੱਗੇ ਵੀਰ ਆ ਜਿਹੜੀ ਵਿਖਾ ਦਈਏ ਕਵੀ ਕ੍ਰੋਸ ਸੰਗ ਦੇ ਵਿੱਚ ਬੈਠ ਖੜੀ ਇਹ ਕ੍ਰੋਸ ਸੰਗ ਦੇ ਵਿੱਚ ਵੀਰ ਬੈਠ ਆ ਇਹ ਦੂਜੇ ਸੋਏ ਵਿੱਚ ਹੀ ਆ ਦੂਜਾ ਸੋ ਉਹੀ ਆਪਾਂ ਤੁਹਾਨੂੰ ਦੱਸਿਆ ਵੀ ਇਹ ਵੀ ਆਪਣੀ ਜਾਣ ਪਛਾਣ ਸੰਗ ਆਪਣੇ ਲਾਗੇ ਬੰਨੇ ਵੀ ਪਿੰਡ ਦੇ ਵਿੱਚ ਹੀ ਆਪਣੇ ਰਹੀ ਆ ਤੇ ਪਹਿਲਣ ਵਛੀ ਦਾ ਟੋਕਰ ਦਾ 13 ਕਿਲੋ ਦੁੱਧ ਆਪਾਂ ਆਪਦੇ ਅੱਖੀਂ ਵੇਖਿਆ ਬੰਦੇ ਚੁੰਦ ਰਿਹਾ ਠੀਕ ਹੈ ਜੀ ਹਾਂਜੀ ਪਹਿਲੇ ਸੂਬੇ ਦੇ ਵਿੱਚ ਟੋਕਰ ਥੱਲੇ ਟੋਕਰ ਥੱਲੇ 13 ਕਿਲੋ ਦੁੱਧ 13 ਕਿਲੋ ਹਾਂਜੀ ਹਾਂਜੀ ਠੀਕ ਹੈ ਜੀ ਤੇ ਹੁਣ ਵੀ ਦੂਜਾ ਹੁਣ ਦੂਜੇ ਸੋਏ ਸੋਈ ਆ ਪਰਸੋਂ ਸੋਈ ਰਾਤ ਹੀ ਪਰਸੋਂ ਰਾਤੀ ਸੋਈ ਹੈ ਹਾਂਜੀ ਹਾਂਜੀ ਮਗਰ ਬੱਚਾ ਕੀ ਵਛੀ ਹੈ ਜੀ ਮਗਰ ਵਛੀ ਹੈ ਹਾਂਜੀ ਤਾਂ ਦੱਸੋ ਨਾੜੂ ਤੇ ਬੱਚਾ ਠੀਕ ਹੈ ਜੀ ਬਿਲਕੁਲ ਤੁਸੀਂ ਆ ਵੇਖ ਲਓ ਆ ਵਛੀ ਹੈ ਮਗਰ ਤੇ ਦੂਜਾ ਸੂਆ ਤੇ ਬੋਲਾ ਇਸ ਵਕਤ ਕਿੰਨਾ ਕੋ 10 ਲੀਟਰ ਨੈਟ ਵੀਰ ਜੀ ਲਓ ਜੀ ਸੋ 10 ਕਿ ਲੀਟਰ ਦੋਸਤੋ ਬੋਲਾ ਇਹਦੇ ਥੱਲੇ ਅੱਜ ਦੂਜੇ ਤੀਜੇ ਕਿ ਦਿਨ ਦੀ ਸੂਈ ਦੇ ਥੱਲੇ ਆ ਲਾਲ ਰੰਗ ਦੇ ਵਿੱਚ ਆ ਠੀਕ ਹੈ ਜੀ ਤੇ ਬਾਕੀ ਤੁਸੀਂ ਵੇਖ ਲਓ ਨਸਲ ਬਰੀਡ ਤੁਸੀਂ ਦੇਖ ਲਓ ਠੀਕ ਹੈ ਜੀ ਕ੍ਰੋਸ ਸੰਗ ਹਾਂਜੀ ਕ੍ਰੋਸ ਸੰਗ ਠੰਡੀ ਠੰਡੀ ਵੀਰ ਫੁੱਲ ਆ ਜੂੜ ਜਾੜ ਪਾਉਣ ਦੀ ਕੋਈ ਲੋੜ ਨਹੀਂ ਕਿਨੂੰ ਤੇ ਚਵਾਈ ਚ ਵੀ ਇਸੇ ਤਰ੍ਹਾਂ ਕਰ ਬਿਲਕੁਲ ਇਤਰਾ ਹੀ ਬੱਚਾ ਛੱਡ ਕੇ ਆਪਾਂ ਚਵਾਈ ਕਰਾ ਦੇਣੀ ਆਪਾਂ ਨਾਲ ਦੀ ਨਾਲ ਦੇ ਤੋਰ ਖੋਲ ਕੇ ਤੋਰ ਦਈਏ ਉਹ ਵੀ ਨਾਲ ਦੀ ਨਾਲ ਦੋਸਤੋ ਚਵਾਈ ਆਪਾਂ ਜਿਹੜਾ ਪਸ਼ੂ ਨੂੰ ਬੰਗਾ ਲੈਂਦਾ ਠੀਕ ਹੈ ਜੀ ਕਈ ਨਾ ਬੰਗਾ ਠੰਡੇ ਬਤੀਰੇ ਪਸ਼ੂ ਨੂੰ ਵੀ ਆਪਾਂ ਪਾ ਲੈਂਦੇ ਆ ਇਹਦੇ ਨਾਰਮਲੀ ਕੀਰਾ ਮਾੜਾ ਮੁੜ ਕੇ ਨਾ ਪਸ਼ੂ ਲੱਤ ਨੂੰ ਤਲਾਉਣ ਦਾ ਪਤਾ ਨਹੀਂ ਲੱਗਦਾਗਾ ਤੇ ਫਿਲਹਾਲ ਇਹ ਜਿਹੜੀ ਬੋਲੇ ਤੇ ਚੱਲ ਰਹੀ ਹੈ ਠੀਕ ਹੈ ਜੀ ਬੋਲਾ 10 ਕਿ ਕਿਲੋ ਸ਼ੁਰੂਆਤ ਇਹਨੇ ਕਰਵਾਈ ਹੈ ਠੀਕ ਹੈ ਚੰਗਾ ਵੀਰ ਸਾਹਿਬ ਜੀ ਵੱਛੀ ਇਹ ਵੀ 15-16 ਕਿਲੋ ਦੁੱਧ ਚ ਵਜੂਗੀ ਠੀਕ ਹੈ ਜੀ ਰੋਕ ਮੜਾ ਜਾ ਵੀਰ ਜੀ ਬਾਕੀ ਹਵਾਨੇ ਦੀ ਸ਼ੇਪ ਬਹੁਤ ਵਧੀਆ ਠੀਕ ਹੈ ਜੀ ਫਿਕਸ ਆਰਡਰ ਹਵਾਨੇ ਲੈਵਾ ਬਿਲਕੁਲ ਕੰਪੈਕਟ ਆਰਡਰ ਠੀਕ ਹੈ ਜੀ ਤੇ ਫਾੜੀ ਵਾਲਾ ਹਵਾਨਾ ਚੱਡਾ ਤੇ 10 ਕੁ ਕਿਲੋ ਇਸ ਵਕਤ ਦੇ ਥੱਲੇ ਬੋਲਾ ਤੇ ਚੋਣ ਚਾਣ ਦੀ ਵੈਸੇ ਚੰਗੀ ਖਰੀ ਹੈ ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖ ਲਈ ਚਵਾਈ ਆਪਾਂ ਨਾਲ ਹੀ ਕਰਾ ਦੇਣੀ ਵੀਰ ਦੀ ਹਾਂਜੀ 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 ਤੇ ਇਹਦਾ ਵੀਰ ਰੱਖਿਆ ਕੀ ਮੁੱਲ ਕੀ ਡਿਮਾਂਡ ਕਰਦੇ ਇਹ ਵੀਰ ਜੀ ਡਿਮਾਂਡ ਤੇ ਇਹਦੀ 45000 ਕਰ ਲੈਨੇ ਆ ਹਾਂਜੀ ਉਹਦੇ ਚੋਂ ਫੇਰ 3000 ਛੱਡ ਦਿੰਦੇ ਆਪਾਂ ਅੱਛਾ ਜੀ 42000 ਦੀ ਵਛੀ ਦੇ ਦਾਂਗੇ 42 ਦੀ ਹਾਂਜੀ ਹਾਂਜੀ ਠੀਕ ਹੈ ਜੀ ਭੈਣ ਭਰਾ ਕੋਈ ਹੋਰ ਵੀ ਆਖੋ 1000 ਖੰਡ ਮਾਣ ਹੋਰ ਕਰ ਦਾਂਗੇ ਬਾਕੀ ਜ਼ਿਆਦਾ ਨਾ ਕੋਈ ਆਖੇ ਚ ਬਹੁਤੀ ਵੱਡੀ ਨਹੀਂ ਹੈਗੀ ਗੱਲ ਕੋਈ ਇਹ ਤਾਂ ਦੱਸਿਆ ਪਹਿਲਾਂ ਵੀ ਆਪਾਂ ਆਫਰ ਚ ਚਲਾਉਣਾ ਅੱਜ ਕੰਮ ਬਿਲਕੁਲ ਜੀ ਹਾਂਜੀ 42000 ਦੀ 40 ਤੇ 41000 ਦੀ ਵਛੀ ਦੇ ਦਾਂਗੇ 41 ਦੀ ਮਿਲ ਜੂਗੀ ਠੀਕ ਹੈ ਜੀ 41000 ਦੀ 41000 ਦੀ ਤੁਹਾਨੂੰ ਜਿਹੜੀ ਵੱਛੀ ਮਿਲ ਜੂਗੀ ਸੋ ਚੰਗੀ ਵੱਛੀ ਆ ਸਫਾਈਆਂ ਸਫੂਈਆਂ ਪੂਰੀਆਂ ਨੇ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗੇ ਵੀ ਦਿਖਾ ਦਿੰਦੇ ਆ ਕਰੋ ਚੈੱਕ ਡਰਦੀ ਆ ਵੱਛੀ ਛੜ ਛੁੜ ਨਹੀਂ ਮਾਰਦੀ ਉਹ ਤਾਂ ਡਰਦੀ ਕਰਕੇ ਆ ਮਤਲਬ ਬਗਾਨੇ ਬੰਦੇ ਦਾ ਕਰਕੇ ਕਹਿ ਲਈਏ ਜਾਂ ਕਿਤਨਾ ਵੀ ਠੀਕ ਹੈ ਜੀ ਅੱਛਾ ਲੱਕੀ ਵੀਰ ਅੱਗੇ ਆਪਣੇ ਕੋਲ ਜਿਹੜੀ ਆ ਗਈ ਵੈੜ ਆਪ ਮੱਝ ਆ ਗਈ ਹਾਂਜੀ ਮੱਝ ਵੀਰ ਜੀ ਦੂਜੇ ਸੋਏ ਮੱਝ ਆ ਠੀਕ ਹੈ ਜੀ ਫੁੱਲ ਗਾਰੰਟੀ ਦੇ ਨਾਲ ਬੇਸ਼ੱਕ ਫੇਸ ਕੁਆਲਿਟੀ ਖਾਓ ਕੋਈ ਚਲੋ ਬਾਰ ਕੱਢ ਕੇ ਬਾਕੀ ਹੈ ਨਾ ਹਾਂਜੀ ਛੋਟੀ ਛੋਟੀ ਵੀਰ ਜੀ ਹਾਂਜੀ ਛੋਟੀ ਇਹ ਕਿੰਨੇ ਕਿ ਦਿਨਾਂ ਦੀ ਸੂਈ ਅੱਜ ਇਹਨੂੰ ਵੀਰ ਜੀ ਹੋਈ ਗਿਆ 10-12 ਦਿਨ ਹੋ ਗਏ 10-12 ਦਿਨਾਂ ਦੀ ਕੱਟੀ ਗਈ ਆ ਠੀਕ ਹੈ ਜੀ ਹਾਂਜੀ ਇਹ ਕੱਟੀ ਉਤਰਾ ਪੱਠੇ ਨਹੀਂ ਕੱਟੀ ਵੀ ਖਾਣ ਲੱਗੀ ਜੀ ਮਗਰ ਕੱਟੀ ਆ ਹਾਂਜੀ 10-12 ਦਿਨਾਂ ਦੀ ਸੂਈ ਆ ਹਾਂਜੀ ਹਾਂਜੀ ਠੀਕ ਹੈ ਜੀ ਸੂਆ ਦੂਜਾ ਹੈ ਦੂਜਾ ਸੂਗਾ ਵਾ 10 ਕਿਲੋ ਦੁੱਧ ਦੇ ਥੱਲੇ ਕੋਈ 9 ਮੰਨ ਕੇ ਭਰਾ ਆਪਣਾ ਸੱਦਾ ਕਰ ਲੈ ਠੀਕ ਹੈ ਜੀ ਹਾਂਜੀ ਠੀਕ ਹੈ ਜੋ ਵੀਰ ਮੜਾ ਖੋਲ ਕੇ ਬਾਹਰ ਦਿਖਾ ਦਈਏ ਆਪਾਂ ਮੜਾ ਜਿਹਾ ਤਸੱਲੀ ਦੇ ਨਾਲ ਇਸ ਵਕਤ ਜਿਹੜਾ 9-10 ਕਿਲੋ ਹੈਗਾ ਇਹਦੇ ਥੱਲੇ ਹੈ 9 ਲੀਟਰ ਵੀਰ ਜੀ ਮੰਨ ਕੇ ਭਰਾ ਸੱਦਾ ਕਰ ਲੈ 10 ਕਿਲੋ ਹੀ ਆ ਦੁੱਧ ਹਾਂ ਪਰ 9 ਕਿਲੋ ਦੱਸਾਂਗੇ ਕਿਲੋ ਘੱਟ ਦੱਸਾਂਗੇ ਠੀਕ ਹੈ ਜੀ 12-13 ਦਿਨਾਂ ਸੂਈ ਮੈਲੇ ਦਿੰਦੀ ਹੈ ਜਿਹੜੀਆਂ ਮੱਝ ਠੀਕ ਹੈ ਜੀ ਹਾਂਜੀ ਲਓ ਜੀ ਕਰਿਓ ਚੈੱਕ ਠੀਕ ਹੈ ਸੋ ਦੂਜਾ ਸੂਆ ਦੋਸਤੋ ਝੋਟੀ ਆ ਠੀਕ ਹੈ ਜੀ ਝੋਟੀ ਆਪਾਂ ਕਹਿ ਸਕਦੇ ਹਾਂ ਕਿਉਂਕਿ ਮੂੰਹ ਮੱਥੇ ਤੋਂ ਜਾਂ ਫੇਸ ਕੁਆਲਿਟੀ ਤੋਂ ਤੁਸੀਂ ਵੇਖ ਹੀ ਲੈਣੀ ਹੈ ਮਗਰ ਕੱਟੀ ਆ ਤੇ 9-10 ਕਿਲੋ 10 ਕਿਲੋ ਦੋ ਦਿਨ ਦੇ ਥੱਲੇ ਜਿਹੜਾ ਹਾਜ਼ਰ ਆ Thank you.
ਠੀਕ ਹੈ ਜੀ ਤੇ ਇਹਦੀ ਵੀ ਲੱਗਾ ਕੀ ਡਿਮਾਂਡ ਆ ਝੋਟੀ ਦੀ ਇਹਦੀ ਡਿਮਾਂਡ ਵੀਰ ਜੀ ਕੋਈ 75 ਨਹੀਂ ਆ ਕੋਈ 70 ਨਹੀਂ ਆ 67000 ਦੀ ਝੋਟੀ ਦੇ ਦਾਂਗੇ ਉਹਦੇ ਚ ਦੋ ਛੱਡਾਂਗੇ ਤਾਂ ਜਿਹੜਾ ਪਹਿਲਾਂ ਦੋ ਦੀ ਜ਼ਬਾਨ ਕੀਤੀ 65000 ਦੀ ਝੋਟੀ ਦੇ ਦਾਂਗੇ 65000 ਹਾਂਜੀ 65000 ਦੀ ਝੋਟੀ ਦੇ ਦਾਂਗੇ ਠੀਕ ਹੈ ਜੀ ਇਹ ਬਹਿਣੀ ਵਾਲੀ ਬਾਈ ਦੇ ਵਿੱਚ ਅਗਲੇ ਥਾਂ ਦੇ ਵਿੱਚ ਚਾਰ ਧਾਰਾਂ ਘੱਟ ਆਉਣੀਆਂ ਗਿਣ ਕੇ ਅਗਲੇ ਚ ਬਹਿਣੀ ਵਾਲੀ ਬਾਈ ਚ ਠੀਕ ਹੈ ਹਾਂਜੀ ਉਹ ਆਪਾਂ ਵੀਡੀਓ ਤਾਂ ਦੱਸਦੇ ਹਾਂ ਕੋਈ ਦੂਰੋਂ ਪੈਣ ਭਰਾ ਆਵੇ ਮੁੜ ਕੇ ਸਾਨੂੰ ਆਖੇ ਤੁਹਾਨੂੰ ਫੋਨ ਕਰੇ ਵੀ ਦੱਸਿਆ ਨਹੀਂ ਆਪਣਾ ਫਰਜ਼ ਹੈ ਵੀ ਆਪਾਂ ਗਲਤ ਕੰਮ ਤੇ ਕਰਨਾ ਹੀ ਨਹੀਂ ਨਾ ਠੀਕ ਹੈ ਹਾਂਜੀ ਹਾਂਜੀ ਬਾਕੀ ਕੋਈ ਉਹੋ ਜਿਹਾ ਬੰਦਾ ਜੇ ਕਿ ਆਪਾਂ ਘਰ ਵਾਲੇ ਨੂੰ ਆਖੇ ਨਾ ਵੀ ਪਤਾ ਲੱਗੇ ਪਰ ਨਹੀਂ ਆਪਾਂ ਆਪ ਦੱਸਣਾ ਵਾ ਬਿਲਕੁਲ ਹਾਂਜੀ ਜਾਂ ਤਿੰਨ ਜਾਂ ਚਾਰ ਤਰ੍ਹਾਂ ਪੰਜ ਤਰ੍ਹਾਂ ਹੋਣਗੀਆਂ ਵੱਧ ਤੋਂ ਵੱਧ ਗਿਣ ਕੇ ਕੋਈ ਮਾਰ ਲੈ ਬਹਿਣੀ ਵਾਲੇ ਥਾਂ ਚੋਂ ਗਾਲੜੇ ਚੋਂ ਠੀਕ ਹੈ ਜੀ ਘੱਟ ਹੋਣਗੀਆਂ ਬਾਕੀ ਜ਼ਿਆਦਾ ਕੋਈ ਵਾਧਾ ਫਾਲਟ ਨਹੀਂ ਹੈਗਾ ਪੰਜਾਂ ਚੌਕ ਤਰ੍ਹਾਂ ਦਾ ਪੰਜਾਂ ਚਵਾਂ ਤਰ੍ਹਾਂ ਦਾ ਫਰਕ ਹੈ ਜੇ ਕੋਈ ਬੰਦਾ ਬਰੀਕ ਤਾਰ ਮਾਰ ਕੇ ਘੱਟ ਕਰਕੇ ਬਰਾਬਰ ਹੀ ਕਰ ਸਕਦਾ ਪਰ ਆਪਾਂ ਨਹੀਂ ਉਹ ਕੰਮ ਕਰਨਾ ਲੋਕ ਦੱਸੋ ਪੰਜਾਂ ਚੌਕ ਤਰ੍ਹਾਂ ਦਾ ਜਿਹੜਾ ਬਹਿਣੀ ਵਾਲਾ ਅਗਲਾ ਥਾਂ ਉਹਦੇ ਚ ਵੀਰਾਂ ਦਾ ਵੀ ਕੰਪੇਅਰ ਕਰੀਏ ਉਲਟ ਬਹਿਣੀ ਵਾਲੇ ਜਿਹੜੇ ਥਾਂ ਦੇ ਨਾਲ ਪੰਜਾਂ ਚੌਕ ਤਰ੍ਹਾਂ ਦਾ ਫਰਕ ਹੈ ਜ਼ਿਆਦਾ ਹੀ ਨਹੀਂਗੇ ਚਿਕ ਜਿੰਨਾ ਤੁਹਾਨੂੰ ਦੱਸਿਆ ਉਹ ਨੋਟ ਕਰਾਤਾ ਜਿੰਨੇ ਕੁ ਭਰਾ ਕਿਸੇ ਨਾਲ ਕੇ ਚੁਆਈ ਕਰਨੀ ਆਪਦੀ ਪਾਸ ਕਰ ਸਕਦੇ ਜੇ ਤੁਸੀਂ 10 ਕਿਲੋ ਚੁਆਈ ਕਰੇ ਕੋਈ ਹਾਂਜੀ 10 ਕਿਲੋ 9 ਕਿਲੋ ਆਪਣੇ ਮੰਨ ਕੇ ਲੈ ਜੇ ਜਿਹੜਾ ਮਰਜ਼ੀ ਮਗਰ ਕੱਟੀ ਆ 10-12 ਦਿਨ ਝੋਟੀ ਸੋ 65000 ਦੀ ਹੈ ਜੀ 65000 ਹੀ ਦੇ ਦਾਂ ਵੀਰ ਜੀ ਠੀਕ ਹੈ ਜੀ ਤਾਂ ਦੱਸੋ 65000 ਦੀ ਇਹ ਲਾਸਟ ਵਿੱਚ ਤੁਹਾਨੂੰ ਝੋਟੀ ਮਿਲ ਜੂਗੀ ਇਹ ਅੱਜ ਨਾਗਸੀ ਕੇ ਟੋਟਲ 5 ਜਿਨ੍ਹਾਂ ਦੇ ਵਿੱਚੋਂ 3 ਵਹਿੜਾ 4 ਵਹਿੜਾ ਤੁਹਾਨੂੰ ਦਿਖਾਈਆਂ ਨੇ ਆਪਾਂ ਇੱਕ ਝੋਟੀ ਦਿਖਾ ਦਿੱਤੀ ਆ ਠੀਕ ਹੈ ਜੀ ਸੋ ਚਵਾਈਆਂ ਤੁਸੀਂ ਨਾਲ ਦੀ ਨਾਲ ਹੀ ਦੇਖ ਲਈਆਂ ਨੇ ਗੱਬਨ ਜਿਹੜੀਆਂ ਵੱਛੀਆਂ ਤੁਹਾਨੂੰ ਪਹਿਲੇ ਤੇ ਦੂਜੇ ਸੂਬੇ ਸੂਣ ਵਾਲੀਆਂ ਦਿਖਾਤੀਆਂ ਨੇ ਸੋ ਚੰਗੀਆਂ ਪਿਆਰੀਆਂ ਵੱਛੀਆਂ ਨੇ ਠੀਕ ਹੈ ਜੀ ਤੇ ਰੇਟ ਪੜਤਾ ਹਰ ਵਾਰ ਦੀ ਤਰ੍ਹਾਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਬਿਲਕੁਲ ਜਾਇਜ਼ ਆ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ ਠੀਕ ਹੈ ਜੀ ਤੇ ਇੱਕ ਲੱਖੇ ਵੀਰ ਆਪਣੇ ਨੰਬਰ ਕਰ ਦਿਓ ਨੰਬਰ ਆਪਣੇ ਵੀਰ ਜੀ 98557474808 ਠੀਕ ਹੈ ਹਾਂਜੀ ਲਓ ਵੀ ਕਿਸਾਨ ਵੀਰੋ ਇਹ ਨੰਬਰ ਵੀਰ ਲੱਖੇ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ ਨੰਬਰਾਂ ਤੇ ਤੁਸੀਂ ਕਾਲ ਕਰੋ ਠੀਕ ਹੈ ਜੀ ਤੇ ਪਹੁੰਚ ਕਰੋ ਪਿੰਡ ਕੋਟਪੁੱਡਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ